ना भावे रंग चिट्टे ने इन्ना उत्ते सरकारी बैने ओ जट उन्हां कम्मां दा ही फेने अभी बदत है भाई, अभी बदत है। और अभी तो रुको, क्लाइमैक्स अभी बाकी। ਸੋਸ਼ਲ ਮੀਡੀਆ ਦੇ ਉੱਪਰ ਇੱਕ ਵੀਡੀਓ ਚੱਲ ਰਹੀ ਸੀ ਜਿਹਦੇ ਉੱਪਰ ਇੱਕ ਬੱਚਾ ਟਰੈਕਟਰ ਦੇ ਉੱਪਰ ਬੜੇ ਖਤਰਨਾਕ ਸਟੰਟ ਕਰ ਰਿਹਾ ਤੇ ਜਦੋਂ ਸਟੰਟ ਕਰ ਰਿਹਾ ਉਹਦੇ ਲਾਗੇ ਹੋਰ ਬਹੁਤ ਪਬਲਿਕ ਇਕੱਠੀ ਹੋਈ ਹੈ। ਸਭ ਨੂੰ ਬੇਨਤੀ ਕਰੂੰਗਾ ਕਿ ਪਲੀਜ਼ ਅੱਜ ਤੋਂ ਬਾਅਦ ਕੋਈ ਬੱਚਾ ਜਿਹੜਾ ਟਰੈਕਟਰ ਨਾਲ ਸਟੰਟ ਕਰਕੇ ਆਪਣੀ ਜਾਨ ਜਿਹੜੀ ਹੈ ਖਤਰੇ ਵਿੱਚ ਨਾ ਪਾਵੇ। ਗਿਫਟ ਇਹਦਾ ਤਿਆਰ ਹੈ, ਇਹਨੂੰ ਦੇ ਰਹੇ ਹਾਂ।